ਸਰੂਪ ਚੰਦ ਸਿੰਗਲਾ ਨੇ ਵੀ ਅਕਾਲੀ ਦਲ ਨੂੰ ਛੱਡ ਦਿੱਤਾ। ਸਾਬਕਾ ਵਿਧਾਇਕ ਨੇ ਸਰੂਪ ਚੰਦ ਸਿੰਗਲਾ ਤਾਂ ਇਸ ਵਾਰ ਵੀ ਉਹਨਾਂ ਦੇ ਵੱਲੋਂ ਚੋਣ ਲੜੀ ਗਈ ਸੀ ਪਰ ਹਾਰ ਗਏ, ਜਿਸ ਤੋਂ ਬਾਅਦ ਉਹਨਾਂ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ, ਯਾਨੀ ਕਿ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ। ਬਠਿੰਡਾ ਸ਼ਹਿਰੀ ਤੋਂ ਇਹ ਚੋਣਾਂ ਲੜੇ ਸਨ। ਅਕਾਲੀ ਦਲ ਨੇ ਮਨਪ੍ਰੀਤ ਬਾਦਲ ਦੀ ਮਦਦ ਕੀਤੀ ਹੈ, ਸਿੰਗਲਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਇਹ ਸੱਚ ਕਿਸੇ ਤੋਂ ਲੁਕਿਆ ਨਹੀਂ ਹੈ ਕਿ ਮਨਪ੍ਰੀਤ ਬਾਦਲ ਦੀ ਜਿਹੜੀ ਮਦਦ ਹੈ ਉਹ ਕੀਤੀ ਗਈ ਹੈ। ਵੱਡੇ ਇਲਜ਼ਾਮ ਉਹਨਾਂ ਨੇ ਲਗਾਏ, ਉਹਨਾਂ ਨੇ ਆਪਣੇ ਰਿਜ਼ਾਈਨ ਦੇ ਵਿੱਚ ਲਿਖਿਆ ਵੀ ਹੈ ਕਿ 15 ਸਾਲ ਤੋਂ ਜ਼ਿਆਦਾ ਦਾ ਸਮਾਂ ਉਹਨਾਂ ਨੇ ਪਾਰਟੀ ਨੂੰ ਦਿੱਤਾ, ਪਾਰਟੀ ਦੇ ਵਿੱਚ ਸੇਵਾਵਾਂ ਨਿਭਾਈਆਂ, ਪਰ ਫਿਲਹਾਲ ਉਹ ਅੱਜ ਅਸਤੀਫਾ ਦੇ ਰਹੇ ਨੇ। ਸੋ ਸਰੂਪ ਚੰਦ ਸਿੰਗਲਾ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਦਿੱਤਾ ਗਿਆ, ਪਾਰਟੀ ਛੱਡ ਦਿੱਤੀ ਗਈ, ਵੱਡੇ ਇਲਜ਼ਾਮ ਉਹ ਲਗਾਉਂਦੇ ਹੋਏ ਪਾਰਟੀ ਤੋਂ ਜਿਹੜੇ ਨੇ ਉਹ ਗਏ ਨੇ। बादल की मदद कर रहे हैं और उसका सबूत भी मेरे को है और जिन्हें लोगों को गए वह भी मैं पता है। इलेक्शन का रिजल्ट जो भी हो सू प्रवान है पर अनैतिकता किस तरह मनप्रीत बादल नूं जताउण वास्ते हथकंडे अपनाए गए उह तो निराश होकर मैं श्रोमणी अकाली दल तो रिजाइन करने का फैसला लिया है। ਸੋ ਸਰੂਪ ਚੰਦ ਸਿੰਗਲਾ ਦੇ ਪਾਰਟੀ ਨੂੰ ਅਲਵਿਦਾ ਕਹਿਣ ਤੇ ਅਕਾਲੀ ਦਲ ਨੇ ਕਿਹਾ ਕਿ ਇਹ ਮੌਸਮ ਦੀ ਇਸ ਤਰ੍ਹਾਂ ਹੈ, ਇਸ ਮੌਸਮ ਦੇ ਵਿੱਚ ਬਹੁਤ ਆਣਗੇ ਤੇ ਬਹੁਤ ਜਾਣਗੇ। ਆਪਣੀ ਪਾਰਟੀ ਦੇ ਸੀਨੀਅਰ ਲੀਡਰ ਸਰੂਪ ਚੰਦ ਸਿੰਗਲਾ ਵੀ ਪਾਰਟੀ ਛੋੜ ਗਏ ਜਾਣੇ? ਦੇਖੋ ਜਦੋਂ ਇਸ ਤਰ੍ਹਾਂ ਦਾ ਮੌਸਮ ਹੁੰਦਾ ਮੌਸਮ ਦਾ ਸਾਰਾ ਕੁਝ ਹੁੰਦਾ ਤੇ ਕਈ ਆਉਣਗੇ ਕਈ ਜਾਣਗੇ। ਸੋ ਹੱਸਦੇ ਹੋਏ ਪ੍ਰੋਫੈਸਰ ਚੰਦੂ ਮਾਸ਼ਾ ਦੇ ਵੱਲੋਂ ਇਹ ਜਵਾਬ ਦਿੱਤਾ ਗਿਆ।